कौन ये क्या वजह? तुझे पता बुबू बिजी फैमिली च। मास्टर जी तुसा बिजी हो तुसा निके की मिलेगी ना यार। है यार कौन है तुसा कोई? भाई उस्ताद रो बैठो ना को पूछो अगर ऑर्डर क्यों को होना ना जिसा को असा उस मकाने है इस मकाने नहीं में मर्जी है वीडियो बनाओ। बजरी आई की है कदू बनसी है फिर पाकिस्तान क्या चीज चंगी लगी है तुसा की? तू ते कहना क्या चाहते हो? हाँ जी बिस्मिल्लाह रहमान रहीम अस्सलाम वालेकुम नाज़रीन, उम्मीद करने जी सारे भैन भरा बिल्कुल ठीक ठाक सन और अल्लाह पाक ने जो अमान विच सन। टाइम होना पे जी 12:23 और पैदल में निकली गई जी अपना सफर स्टार्ट करी किंदा या इधर जाना पे आ गया फैसल साहब बचने पे मिकी रिसीव करने वास्ते क्योंकि फैसल को मोटरसाइकिल सा मैं ऐसा फैसल साहब मिकी किनी जो है तो जुले हैं डटियाल है। लास्ट दो दिन से ब्लॉग नहीं आया उसकी वजह ऐसी है कि सेहत सी है बड़ी ख़राब जिसकी वजह से अगर पीछे नहीं जान होया और ना ही ब्लॉग बनाई सके हैं कुछ भी तो इस वजह से कोई वीडियो शीडियो नहीं आई सी है। अज उठे हैं आज सेहत ठीक सी है तो मैं चलो आज कोई वीडियो स्टार्ट कर रहे हैं। सो फैसल की आ सके कि नहीं आज मोटरसाइकिल क्योंकि अपना गया उसका अबू खड़िया था कूड़ा तो फैसल आना सा जुलसा डटियाल तो मैं ऐसा चलो या क्योंकि दो दिन पहले एक खत्म सा है यूके ले भाई हो रहे आए हुए दोस्त थे अपने बठूरी से उन्हें सद्या था तो जान नहीं होया सा क्योंकि अपने भी था एक खत्म सा इस वजह से उधर जान नहीं होया सा। सो उन्हें को भी उन्होंने घर जा सा एक मिलने वास्ते भी सो मैं नाल ये भी भाई और सके नहीं पहुँचना आया सा या तो मदद भी करी सर नाल उन्हें की क्योंकि स्पेशल उन्हें आख्या सा जान नहीं होया सा तो उधर भी जुड़ा आ बाकी जो निके निके काम है ना जो अजले वो भी कर सा पैसा लिखना पे नाल जी अज भी रोटी ने वीडियो भी और तुम्हें सुनाने कुदर पीड़िया है गर्मी है घर आया करना अच्छा दुकान पर सड़क का काम स्टार्ट होया कोनी वो जी सड़क है बजरी आई की है कदू बनसी है फिर कौन पता ही है आला चलो जी क्योंकि जी सड़क तुम्हें बुलाया सर कि खराब हुई है उस कम स्टार्ट हो गया मैन सड़क ने भी कम स्टार्ट हो गया सिर्फ उन्हें कल बारिश हुई है ज्यादा इस वजह से अज बंद किया उन्हें कम लेकिन है कि आने से कम स्टार्ट हो सी है जी लास्ट वीडियो में बनाई थी कि मैं सके रोड खराब है सो वो भी बड़ी खुशखबरी नहीं गल है। सो मैं बल्ले बल्ले पैदल निकलना अगर फैसल आई सी रिसीव कर दो दिन छुट्टी की है। अस्सलाम वालेकुम मुसलमान कैसे हो? अल्लाह ने शुक्र जबरदस्त हो सुनाओ ठीक हो फिट फाट की तैयारी हुई सर जरा सर डटियाल जुना है एक तो सब तो पहले जुना है जनाब चाचे दिते और अनकार उधर खत्म है पर उन्हें सदा उसका लाजमी जुला जनाब मैं तो सारे पिछा त्रै दे जुर्माना पे सी तुसा की मारी सेहत खराब थी ना यार तो पता कोनी खुशखबरी है कौन सी वो मैं अपनी वीडियो बासा ना बहुत तगड़ी खुशखबरी नहीं कि भाई रोना मारी वीडियो आज तो सही खुशखबरी है का याद रखो तुसा बहुत बड़ी खुशखबरी कोई देख शेख देने देन लगे देख कैसे होएगी ਲੋਕ ਇੱਥੇ ਆ ਸਾ ਤਾਂ ਦੇ ਚੋੜਾ ਕੋ ਸਪੈਂਡ ਕਰੀ ਮਜ਼ਾ ਕਰ ਰਹੇ ਆ ਦੇਖ ਜੁਮੇ ਬਗੀਚੇ ਤੇ ਕੱਢ ਦੇਸਾਂ ਅੱਛਾ ਅੱਛਾ ਵੈਸੇ ਕਿਹੜੀ ਖੁਸ਼ਖਬਰੀ ਹੈ ਖੁਸ਼ਖਬਰੀ ਤੁਸੀਂ ਬਾਣਾ ਨਾ ਮੈਂ ਆਰਾ ਚਲੋ ਬਹੁਤ ਬੜੀ ਖੁਸ਼ਖਬਰੀ ਹੈ ਤੁਸੀਂ ਬਰਾ ਹੁਣ ਤੁਸੀਂ ਅਗਰ ਮੰਨੇ ਹੋ ਤਾਂ ਠੀਕ ਹੈ ਨਹੀਂ ਤਾਂ ਅਦਰਵਾਈਜ਼ ਬਾਕੀ ਹੋਰ ਕਿਆ ਰੂਟੀਨ ਹੈ ਇੱਕ ਦਾ ਖਤਮ ਹੈ ਉਹ ਤਾਂ ਰੂਟੀਨ ਇਹ ਹੈ ਕਿ ਮੈਂ ਅੱਗੇ ਦੱਸਣਾ ਪਿਆ ਕਿ ਇੱਕ ਨਸਰੀ ਫਾਰਮ ਅਸਾਂ ਮੈਂ ਜਾਸਾਂ ਠੀਕ ਹੈ ਤੁਸੀਂ ਮਾਨ ਨਾਲ ਜੁਲਾਂ ਸਹੀ ਸਿਆਣੇ ਬੰਦੇ ਹੋ ਅਗਰ ਮੈਂ ਅੱਬੂ ਕੋਲ ਪੁੱਛਿਆ ਤਾਂ ਅੱਬੂ ਆਣੇ ਚਲੋ ਪਤਾ ਕਰੀ ਕਿ ਨੋ ਨਸਰੀ ਫਾਰਮ ਜਿਸਾਂ ਅੱਗੇ ਦੱਸਣਾ ਕਰਨਾ ਗਿਆ ਠੀਕ ਹੈ ਉਸ ਬਾਅਦ ਅਸ਼ਿਆਨਾ ਕਟਨ ਕੋਲ ਜੁਲਾਂ ਠੀਕ ਹੈ ਤਾਂ ਕੰਮ ਆ ਔਰ ਉਸ ਤੋਂ ਬਾਅਦ ਇੱਕ ਹੋਰ ਜਿਹੜਾ ਮੈਂ ਖੁਸ਼ਖਬਰੀ ਆ ਉਹ ਬਾਣ ਹੀ ਨਾ ਸਕਣਾ ਸਰਪ੍ਰਾਈਜ਼ ਖਤਮ ਹੋ ਜਾਏ ਫੈਸਲ ਜੀ ਜੀ ਇਸ ਕੋ ਨਹੀਂ ਕਦਾ ਵੀਡੀਓ ਬਣਾਉਣਾ ਇਸ ਕੋ ਵਾਲੀ ਵੀਡੀਓ ਇਹ ਨਵਾਂ ਨਾ ਤੇਰਾ ਪੁਰਾਣਾ ਵਾਲਾ ਐਕਸਪਲੋਰ ਕਰੋਣਾ ਇਸਕੀ ਵੀ ਪੁਰਾਣੇ ਕੋ ਕਰ ਰਹੇ ਅੱਛਾ ਪੁਰਾਣੇ ਉਹ ਕਲਿਆਂ ਕਲਿਆਂ ਤੁਸੀਂ ਗੇਟ ਹੀ ਦਿੱਤਾ ਹੈ ਤਰਾ ਗੱਡੀ ਗੁੜਿਆ ਉਹ ਚਾਹਨੇ ਕੋ ਬਰੇਨ ਬੰਦਾ ਉਹਦਾ ਬੈਠੇ ਹੋਏ ਆ ਅੱਛਾ ਅੱਛਾ ਗੋਰੀ ਸਾਹਿਬ ਆਏ ਦਾ ਦਾ ਲੋ ਆ ਚੋ ਇਸ ਸਮਾਂ ਸਾ ਕੋਦਰ ਜਾਈ ਰਹੇ ਆ ਚਾਚੇ ਦਿੱਤੇ ਨੇ ਇਹ ਜਨਾਬ ਬੁਫਰੀ ਨਾ ਖੂਬਸੂਰਤ ਇਲਾਕਾ ਆ ਇਹ ਵਕਤੀ ਤਰੁੱਟਾ ਨੇ ਏਰੀਆ ਜਸ਼ਨਾ ਇਸ ਮਕਾਨਾਂ ਨੇ ਮੈਂ ਮਰਜ਼ੀ ਆ ਵੀਡੀਓ ਬਣਾਉਣੀ ਆ ਇਸ ਲਈ ਬਣਾਈ ਕਿੰਨੇ ਆ ਪੁਰਾਣਾ ਮਕਾਨ ਦਾ ਫੈਸਲਾ ਆਣਾ ਸਮੇਂ ਸੀ ਵੀਡੀਓ ਬਣਾ ਸਾਂ ਚਲੋ ਤੁਸੀਂ ਬਣਾਓ ਐ ਤੇ ਅਲੇ ਕੰਨ ਫਿਲਹਾਲ ਆ ਸਾਂ ਬਠੂਰੀ ਨਹੀਂ ਗਲੀਆਂ ਜਿਸ ਕਿ ਤਰੁੱਟੇ ਨਹੀਂ ਗਲੀਆਂ ਜੀ ਜੀ ਜਾਦਾ ਜਨਾਬ ਚੌਧਰੀ ਅੱਲਾ ਦਿੱਤਾ ਸਾਹਿਬ ਨੇ ਰਾਜ चलो यूके दे पापे नाल आज मुलाकात कराने तुहाडी खड़काया दरवाजा कब तक आ रहा सही है नी अबीब अबीब कार सही है नी हाँ इंग्लिश तू कितनी आई यार मैं पता नहीं आया क्या निके क्या आया ओ मैं उसकी
ਅੱਬਾ ਕੁੱਥੇ ਹੀ ਰਹਿਣਾ ਅੱਬਾ ਬਾਲ ਕਟਾਣੇ ਗਏ ਵੇ ਤਾਂ ਮੈਂ ਆਣਾ ਕੀ ਆਇਓ ਮੈਂ ਤੁਹਾਡੇ ਦਾਦੀ ਨੇ ਦਵਾ ਮਕਸਾਂ ਦਾ ਆਣਾ ਉਹ ਥੋੜੀ ਦੇਰੀ ਬਾਅਦ ਦੇ ਸਕਾਂ ਨਹੀਂ ਨਹੀਂ ਉਰਦੂ ਇੰਗਲਿਸ਼ ਜੇ ਕੁਝ ਪਾਇਆ ਸੀ ਇੰਗਲਿਸ਼ ਜੀ ਮੈਂ ਬ੍ਰਿਟਿਸ਼ ਨਾਲ ਗੱਲ ਕਰਨਾ ਨਾ ਨਹੀਂ ਸਮਝ ਲੈ ਇੰਗਲਿਸ਼ ਜੀ ਗੱਲ ਕਰੀਗਾ ਮੈਂ ਤਾਂ ਰੌਣ ਬਰਛਾਉਣ ਹੀ ਆ ਮੀਂਹ ਦਾ ਮੌਕਾ ਨਹੀਂ ਜੱਬਾ ਫਿਰ ਮੈਂ ਰੋਜ਼ ਗੋਰੀਆਂ ਨਾਲ ਦਿਹਾੜੀ ਪਾਇਆ ਫਿਰ ਪਰ ਫੁੱਲਾਂ ਰਹਿਣਾ ਹੁੰਦਾ ਹਾਂ ਹਾਂ ਚਲੋ ਜੀ ਉਹ ਕਾਰ ਕੋਈ ਨਹੀਂ ਜਿਹੜਾ ਇਸ ਵੇਲੇ ਕੋਈ ਪ੍ਰੋਗਰਾਮ ਥੋੜਾ ਜਿਹਾ ਅੱਧਾ ਮਕਾਈ ਜਨੇ ਆ ਚਲੋ ਹੁਣ ਅੱਗੇ ਜੁਨੇ ਆ ਫਿਰ ਵਾਪਸ ਆ ਜਾਸਾਂ ਆ ਲੇਕਿਨ ਫਿਰ ਅੱਗੇ ਜੁਨੇ ਆ ਨਰਸਰੀ ਫਾਰਮ ਰੱਟਾ ਸਾਈ ਬੂਟਾ ਇੱਥਾ ਕਿਆ ਕਿੰਸੋ ਸਹੀ ਬੂਟੇ ਹੀ ਕਿੰਸੋ ਹੋ ਗਏ ਜੀ ਸਹੀ ਬਾਣਾ ਕਿਆ ਕਿੰਸੋ ਇੱਥਾ ਜਨਾਬ ਮੈਂ ਕਰਾਣੇ ਕੋ ਪਲੈਨਿੰਗ ਜਾਰੀ ਆ ਅੱਛਾ ਪ੍ਰੈਪਰੇਸ਼ਨ ਕਰਨਾ ਚਾਹਣਾ ਤੁਸੀਂ ਅੱਛਾ ਇੰਗਲਿਸ਼ ਕਾ ਲਾਣਾ ਚਾਹਣਾ ਗਾਰਡਨ ਹੈ ਉਹ ਭਾਈ ਹੋਰ ਅੰਦਰ ਬੈਠਾ ਉਸਤਾਦ ਹੈ ਆ ਕੋਈ ਤੁਸਾਂ ਕੋ ਭਾਈ ਉਸਤਾਦ ਨਾਲ ਬੈਠੋ ਨਾ ਕੋ ਪੁੱਛੋ ਅਗਰ ਆਰਡਰ ਕਿਉਂ ਕੋ ਹੋਣਾ ਨਾ ਜੀ ਸਾ ਅਸਾਂ ਉਸ ਨੂੰ ਮਗਾਣੇ ਐਵੇਂ ਮਗਾਈ ਜੀ ਉਹ ਫਿਰ ਖਰਾਬ ਵਾਹ ਸੋਹਣੀ ਗੱਲ ਕੀਤੀ ਜੀ ਚਲੋ ਮੈਂ ਭਾਈ ਰੰਗ ਗੱਲ ਕਰਨਾ ਹੀ ਆ ਪੁੱਛਣਾ ਫਾਂਗੇ ਜੀ ਬਾਕੀ ਸਭ ਦੱਸੀ ਕਿਨਾ ਹੋਰ ਕੁਝ ਦੱਸੋ ਦੱਸੋ ਅੱਜ ਕੱਲ ਕਿਹੜਾ ਕੋਈ ਤਾਜ਼ਾ ਬੂਟਾ ਆ ਸਵੇਦੇ ਨੇ ਆਏ ਕੋਣੀ ਸਵੇਦੇ ਨੇ ਵੀ ਆਏ ਤੇ ਮਾਸ਼ਾਅੱਲਾ ਪਾਈ ਹੋਰ ਅਸਨੇ ਪਏ ਕਿਸਨੇ ਇਹ ਡੈਕੋਰੇਸ਼ਨ ਹੀ ਨੇ ਵੀ ਇਹ ਡੈਕੋਰੇਸ਼ਨ ਹੀ ਹੈ ਡੈਕੋਰੇਸ਼ਨ ਇਹ ਛਤਰੀ ਟੈਪ ਬੰਤਾ ਉੱਪਰ ਹੀ ਜਾਣਾ ਇਹ ਕਿਤਨੇ ਅਰਸੇ ਚ ਬੜਾ ਹੋਣਾ ਆ ਇਹ ਹੋ 2 ਸਾਲਾਂ ਦਾ ਬੂਟਾ ਫੁੱਲ ਤਿਆਰ ਹੋ ਗਿਆ 2 ਸਾਲਾਂ ਚ ਤਿਆਰ ਹੋ ਜਾਣਾ ਸਹੀ ਹੋ ਗਿਆ ਆ ਕੰਮ ਹੈ ਠੀਕ ਹੈ ਸਹੀ ਇਹ ਵੀ ਡੈਕੋਰੇਸ਼ਨ ਹੀ ਹੈ ਆ ਲੇਡੀਜ਼ ਬਾਮ ਠੀਕ ਹੈ ਉਸ ਤੋਂ ਇਲਾਵਾ ਇਹ ਵੀ ਪਾਮ ਹੈ ਅੱਛਾ ਫਲਦਾਰ ਚੀਕੂ ਹੈ ਇਹ ਚੀਕੂ ਆ ਜਾਂ ਦੂਆ ਆ ਚੀਕੂ ਫਲ ਜਾਮਨ ਨਹੀਂ ਚੀਕੂ ਹੈ ਅੱਛਾ ਚੀਕੂ ਆ ਠੀਕ ਪਾਂਡਾ ਆ ਗਿਆ ਇਹ ਪਾਂਡਾ ਆ ਗਿਆ ਜੀ ਹਾਂ ਬੋਤਲ ਪਾਂਡਾ ਉਲਟਾ ਸ਼ੋ ਠੀਕ ਹੈ ਇਸ ਤੋਂ ਇਲਾਵਾ ਬੋਤਲ ਪਾਮ ਤੇ ਸਹੀ ਹੈ ਹਾਂ ਪਾਮ ਤੇ ਹਾਂ ਮਤਲਬ ਆ ਕਾਫੀ ਤੁਸੀਂ ਵੈਰਾਈਟੀ ਰੱਖੀ ਵੀ ਹੈ ਸਹੀ ਸਹੀ ਇਹ ਕਿਸ ਤਰ੍ਹਾਂ ਇਹ ਹੈ ਨੀਚੇ ਆਏ ਲਾ ਆ ਬੋਰਡ ਹੈ ਠੀਕ ਹੈ ਉਹ ਜਿਹੜਾ ਉਹ ਡੈਕੋਰੇਸ਼ਨ ਉਸ ਦੀ ਫੁੱਲ ਲੱਗਦਾ ਸੀ ਇਹ ਕੰਮ ਮੰਤਾ ਫਿਰ ਭਈਆ ਕੀ ਆਣੇ ਪ੍ਰਾਈਸ ਇਸ ਪੁੱਛੀ ਆਣੇ ਹੋਈ ਜਾਂ ਸੀ ਲਾਈਵ ਦੇਸਾਂ ਆਣੇ ਕਦੋਂ ਜੀਆਂ ਹੁਣ ਸਾਰੇ ਬਰਾ ਜੇਬ ਜਦ ਜਾ ਪੰਜਾਬ ਅਸ਼ਿਆਨਾ ਕਟਨ ਹਾਊਸ ਕਿਤੋਂ ਕਹਿ ਗਏ ਸੋ ਫੈਸਲ ਚਲੋ और ये सारी वीडियो लास्ट टाइम तकरीबन पिछले साल भी असं इस घर आए थे इस दिन बर्थडे हुई थी उसका आए थे ये गल स्पेशल असं सद्या था तुम्हारी बर्थडे है तो तुम अच्छा है तो फिर अस सारे आए थे आज भी अस फिर हूं आया था खत्म पर इन्ना सद्या था मस्जिद पहले अस खत्म पर ना पुछ सके क्योंकि घर भी खत्म था इसे तुम आई सके तो फिर मैं आज जाना लाजमी आ और कैसा लगा मौसम इंग्लैंड ठीक है या पाकिस्तान पाकिस्तान ठीक है आपको गर्मी ज्यादा ਜੀ ਜੀ ਨਾਈਸ ਮੌਸਮ ਇਹ ਅਭੀ ਪਸੰਦ ਕਰਨਾ ਹੈ ਇੰਗਲੈਂਡ ਪਾਕਿਸਤਾਨ ਇਸ ਨਾਲ ਇਤਨਾ ਮਤਲਬ ਆ ਨਹੀਂ ਤਾਂ ਪਾਕਿਸਤਾਨ ਦਾ ਚੰਗਾ ਲੱਗਦਾ ਪਾਕਿਸਤਾਨ ਵਿੱਚ ਕੀ ਚੀਜ਼ ਚੰਗੀ ਲੱਗਦੀ ਹੈ ਤੁਸਾਂ ਕੀ ਤੂੰ ਅਰੇ ਕਹਿਣਾ ਕੀ ਚਾਹਤੇ ਹੋ ਤੂੰ ਪੁੱਥਾ ਕੋ ਨਹੀਂ ਅਸਰ ਦਦਾ ਤਪਾ ਜੀ ਨਿਕਾਣਾ ਕਿ ਤੂੰ ਪੁੱਥਾ ਕੋ ਨਹੀਂ ਪਿਛਲੇ ਨਹੀਂ ਤਾਂ ਗਰਮੀ ਸੀ ਆਸਾਂ ਬੁਝਿਆ ਸਾਰੇ ਸ਼ਾਰਟਸ ਵਗੈਰਾ ਲਾਈ ਦੇ ਫਿਰਨੇ ਸੀ ਆਸਾਂ ਕਾਲ ਕਰਨੇ ਨੇ ਸਿਆ ਫਰੈਂਡਾਂ ਕੀ ਰੇਨ ਸਲੀਮ ਵਾਲੇ ਜਿਹੜੇ ਨੇ ਉਹਨਾਂ ਨੇ ਕਾਲ ਕਰਨਾ ਹੋਣਾ ਸਾ ਰੋਣੀ ਗਰਮੀ ਆ ਉੱਥੇ ਵੀ ਆਣੇ ਪ੍ਰੋਬਲੀ ਮਰਾਕੋ ਦੁਏ ਮਲਹਾ अफ्रीका दुए मुरा अच्छा दुए मुरा मुराको जाना गर्मी सी ज्यादा था पर इंग्लैंड कौन सी है और कितना अरसा इथे यो पांच वीका फिर पूरा जूसा ना फिरने तुरने जुने ना गया पूरा एयरपोर्ट इस्लामाबाद गीगा मॉल गीगा मॉल जूसा है गीगा मॉल इकट्ठे जूसा है ठीक है साथ में ओके डन हो गया फिर शॉपिंग करासी हां शॉपिंग करसा फिर सा तुसा मौजा मारसा है ठीक है चीन मारसा या तो कने जो स्कूल कितने जा रहे हो 7 ठीक है ਮਾਸ਼ਾਅੱਲਾ ਬੜੀ ਗੱਲ ਹੈ ਮਾਸ਼ਾਅੱਲਾ 27 ਸਾਲ ਹੈ ਨਾ ਕੋਣ ਇਹ ਕਹ ਵਜਾ ਕੋਈ ਪਤਾ ਬੂਬੂ ਬਿਜ਼ੀ ਫੈਮਿਲੀ ਚ
ਮਾਸਟਰ ਜੀ ਤੁਸੀਂ ਬਿਜ਼ੀ ਹੋ ਤੁਸੀਂ ਨਿੱਕੇ ਕੀ ਮਿਲੇ ਕੀ ਜਾਣਾ ਯਾਰ ਸਪੈਸ਼ਲ ਹੋ ਤੁਸੀਂ ਪਾਕਿਸਤਾਨ ਜਿਸ ਤਰ੍ਹਾਂ ਆਇਆ ਸਰ ਬਹੁਤ ਸੁਣੇ ਕਿਤਨੇ ਟੈਸਟ ਕੀਤੇ ਫੋਨ ਕੀਤਾ ਸਰ ਟੈਕਸ ਵੀ ਕੀ ਕਰਨਾ ਰਹਿਣਾ ਟਿਕ ਟਾਕ ਹੋਰ ਯਾਰ ਜਿਹੜਾ ਮੇਰੀ ਕਰਨਾ ਹੋਣਾ ਸੀ ਟੈਕਸ ਵੀ ਮੀ ਕੀ ਕਰਨਾ ਹੋਣਾ ਸਰ ਤੁਸੀਂ ਨਾ ਮਿਲੇ ਮਾਸਟਰ ਵੀ ਜਦ ਤੱਕ ਨਹੀਂ ਹੋਣੇ ਤੇ ਮਾਸਟਰ ਹੁਣ ਤੂੰ ਜਾ ਸਕਦੇ ਪਹਿਲੇ ਫੈਮਲੀ ਕੇ ਨਾਲ ਸੰਭਾਲ ਦੇ ਨਾ ਨਾ ਹੁਣ ਜਾਣੇ ਸਾਥ ਤੁਕੀ ਮਾਸਟਰ ਮਿਲਸਨ ਲਾਜ਼ਮੀ ਉਥਾ ਤੁਕੀ ਆਲਮ ਰਾਖ ਹੋਣੇ ਉਹਨਾ ਉਥਾ ਕੋਲ ਹੀ ਹੋਣੇ ਸਰ 10 ਮਿੰਟ ਨਾਲ ਆਇਆ ਤਾਂ ਇਨਸ਼ਾਅੱਲਾ ਤੁਸੀਂ ਮਿਲਸਨ ਸੋ ਬਾਕੀ ਜੀ ਹੁਣ ਜੁਸਾ ਆ ਅਸਾਂ ਕਾਫੀ ਦੇਰ ਹੀ ਬੈਠੇ ਸੀ ਆ ਸੋ ਬਾਕੀ ਬਾਹਰ ਜੁਗਿਆ ਦਾ ਆ ਬਾਕੀ ਜੇ ਤੇ ਲੋਕ ਤੁਸੀਂ ਕਹਿੰਦੇ ਤਾਂ ਇਸ ਬੱਚੇ ਨਾਲ ਹੁਣ ਗਾਏ ਬਗਾਏ ਹੋ ਨਹੀਂ ਰਹੇ ਅਸੀਂ ਅਸਾਂ ਫਿਰ ਮੈਂ ਤੁਹਾਨੂੰ ਜੁਸਾ ਆ ਤਾਂ ਫਿਰ ਵੀ ਇਸ ਨਾਲ ਅਸਾਂ ਤੁਸਾਂ ਦੀ ਨਾਲ ਮੁਲਾਕਾਤ ਕਰਾ ਸਕਦੇ ਹਾਂ।